ਗਈ ਹੋਣੀ ਹੈ ਚੁਗਲੋ, ਗਵਾਂਢਣ ਚੁਗਲੋ ਕੋਲੇ। ਚੁਗਲੀਆਂ ਕਰਨ ਵਾਸਤੇ ਆਹੀ ਤਾਂ ਕੰਮ ਹੈ ਉਹਦੇ ਕੋਲੇ। ਓਏ ਮੇਰੀ ਮਾਂ, ਕਿਵੇਂ ਸਮਝਾਵਾਂ ਤੈਨੂੰ, ਕੀ ਕਵਾਂ? ਮੰਮੀ, ਮੈਂ ਨਾ ਵੇਖ ਲਿਆ, ਬੰਦਾ ਨਾ ਤੰਦਰੁਸਤੀ ਚੰਗਾ ਲੱਗਦਾ। ਘਰ 'ਚ ਇੱਕ ਬੰਦਾ ਵੀ ਬਿਮਾਰ ਹੋਵੇ ਨਾ, ਸਾਰਾ ਟੱਬਰ ਖਰਾਬ ਕਰਕੇ ਰੱਖ ਦਿੰਦਾ। ਸਾਰੀ ਗਲਤੀ ਮੇਰੀ ਆ, ਮੈਂ ਆਪਦੀ ਜ਼ਿੰਦਗੀ ਦਾ ਬਹੁਤ ਗਲਤ ਫੈਸਲਾ ਲੈ ਲਿਆ ਤੇਰੇ ਨਾਲ ਵਿਆਹ ਕਰਾ ਕੇ।
ਸਿੰਮੀ ਪੁੱਤ ਕੀ ਗੱਲ ਹੈ, ਚਾਹ ਤੂੰ ਬਣਾ ਕੇ ਲਿਆਇਆ? ਸਿੰਮੀ ਨਾਰਾਜ਼ ਆ ਕਿਸੇ ਗੱਲੋਂ? ਉਹਨੇ ਅੱਜ ਰੋਟੀ ਪਾਣੀ ਵੀ ਨਹੀਂ ਖਾਧਾ ਗਾ ਤੇ ਨਾ ਹੀ ਰੋਟੀ ਬਣਾਈ ਆ ਅੱਜ। ਨਹੀਂ ਨਹੀਂ ਮੰਮੀ, ਉਹਨੇ ਡਿਊਟੀ ਜਾਣਾ ਸੀ ਜਲਦੀ ਤਾਂ ਕਰਕੇ। ਪੁੱਤ ਜੇ ਕੋਈ ਗੱਲ ਆ ਤਾਂ ਦੱਸ ਦੇ, ਮੈਂ ਤੇਰੀ ਮਾਂ, ਮੈਂ ਸਮਝਾਉਂਗੀ ਬਹੂ ਨੂੰ। ਹੁਣ ਮੰਮੀ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਤੈਨੂੰ ਯਕੀਨ ਦਵਾਉਂਦਾ ਸੀ ਬਹੁਤ ਸਿਆਣੀ ਆ, ਤੇਰੀ ਸੇਵਾ ਕਰੂਗੀ। ਆਕਾਸ਼ ਮੈਂ ਉਦੋਂ ਤੇਰੀ ਗੱਲ ਮੰਨ ਲਈ ਹੁੰਦੀ ਤਾਂ ਅੱਜ ਮੇਰੇ ਨਾਲ ਨਾਲ ਤੈਨੂੰ ਵੀ ਇਹ ਸਭ ਭੁਗਤਣਾ ਨਾ ਪੈਂਦਾ। ਉਹ ਕਿਉਂ ਮੰਮੀ ਤੁਸੀਂ ਐਵੇਂ ਸਾਰਾ ਦਿਨ ਸੋਚਦੇ ਰਹਿੰਦੇ ਹੋ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਸੋਚੀ ਜਾਂਦੇ ਆ, ਬਿਮਾਰ ਤੁਸੀਂ ਪਹਿਲਾਂ ਰਹਿੰਦੇ ਆ। ਚੱਲ ਪੁੱਤ ਤੂੰ ਛੇਤੀ ਤਿਆਰ ਹੋ ਜਾ, ਟਾਈਮ ਵੇਖ ਕਿੱਧਰ ਨੂੰ ਜਾਈ ਜਾਂਦਾ, ਆਫਿਸ ਵੀ ਜਾਣਾ ਫਿਰ ਤੂੰ। ਅੱਜ ਮੰਮੀ ਮੈਂ ਛੁੱਟੀ ਲਈ ਹੋਈ ਆ, ਸਾਰਾ ਦਿਨ ਮੈਂ ਘਰੇ ਆ। ਤੁਸੀਂ ਖਾਣਾ ਪੀਣਾ ਦੱਸੋ ਕੀ ਆ, ਅੱਜ ਰਸੋਈ ਮੈਂ ਸਾਂਭੂਗਾ। ਪੁੱਤ ਜੋ ਤੈਨੂੰ ਚੰਗਾ ਲੱਗਦਾ ਨਾ ਉਹੀ ਓ ਬਣਾ ਲਾ। ਠੀਕ ਹੈ, ਚਾਹ ਪੀ ਲਓ ਤੁਸੀਂ। ਪਤਾ ਨਹੀਂ ਚੰਦਰੀ ਨੂੰ ਕੀ ਮੇਰੇ ਨਾਲ ਦੁਸ਼ਮਣੀ ਆ, ਮੇਰੇ ਤਾਂ ਲੀੜੇ ਵੀ ਛੱਡ ਦਿੰਦੀ ਆ ਉਵੇਂ। ਕੋਈ ਗੱਲ ਨਹੀਂ, ਦੱਸ ਇਹਨਾਂ ਨੂੰ ਕੀ ਹੋਇਆ, ਇਹਨਾਂ ਚੋਂ ਜ਼ਿਆਦਾ ਮੁਸ਼ਕ ਆਉਂਦਾ? ਹੋਰ ਮਾਤਾ ਠੀਕ ਠਾਕ ਹੈ? ਠੀਕ ਹੈ ਪੁੱਤ, ਤੂੰ ਦੱਸ? ਠੀਕ ਹੈ ਵਧੀਆ। ਦੀਪ ਪੁੱਤ ਸਿੰਮੀ ਦਾ ਫੋਨ ਨਹੀਂ ਆਇਆ, ਨਾ ਉਹਦਾ ਪਰਿਵਾਰ ਤਾਂ ਠੀਕ ਠਾਕ ਹੈ, ਸਭ ਸੁੱਖ ਸਾਂਦ ਆ ਨਾ। ਪਤਾ ਨਹੀਂ ਕੀ ਗੱਲ ਹੈ, ਕੋਈ ਫੋਨ ਫੋਨ ਹੀ ਨਹੀਂ ਕਰਦੀ। ਸਾਰਿਆਂ ਨਾਲ ਗੱਲ ਹੋ ਗਈ ਮੇਰੀ, ਸਿੰਮੀ ਨਾਲ ਵੀ ਹੋਈ ਹੈ ਗੱਲ, ਸਾਰੇ ਜਾਣੇ ਠੀਕ ਹੈ। ਅੱਛਾ, ਨਾਲੇ ਤੈਨੂੰ ਫੋਨ ਲੈ ਕੇ ਦਿੱਤਾ ਤਾਂ ਹੈ, ਤੂੰ ਉਹਦੇ ਤੋਂ ਫੋਨ ਕਿਉਂ ਨਹੀਂ ਕਰਦੀ, ਜਦੋਂ ਮਰਜ਼ੀ ਲਾ ਲਿਆ ਕਰ। ਵੇ ਪੁੱਤ ਫੋਨ ਤਾਂ ਮੱਚੜਾ ਆ ਪਿਆ, ਪਰ ਮੈਨੂੰ ਇਹ ਚਲਾਉਣਾ ਹੀ ਨਹੀਂ ਆਉਂਦਾ। ਮਾਤਾ ਛੱਡ ਦਫਾ ਕਰ ਫੋਨ ਨੂੰ, ਤੂੰ ਦਵਾਈ ਦੱਸ ਲੈ ਲਈ ਸੀ ਕਿ ਨਹੀਂ? ਪੁੱਤ ਮੈਂ ਦੁਪਹਿਰ ਦੀ ਦਵਾਈ ਤਾਂ ਲੈ ਲਈ ਸੀ, ਅੱਜ ਸ਼ਾਮ ਦੀ ਆ, ਹੁਣ ਲੈ ਲੂੰਗੀ। ਉਹ ਮਾਤਾ ਯਾਰ ਟਾਈਮ ਤਾਂ ਵੇਖ ਲਾ, ਦਵਾਈ ਤਾਂ ਲੈ ਲਿਆ ਕਰ ਟਾਈਮ ਨਾਲ। ਗਗਨ ਇੱਥੋਂ ਪਾਣੀ ਦਾ ਗਲਾਸ ਲਿਆਈ ਯਾਰ, ਮਾਤਾ ਨੇ ਦਵਾਈ ਲੈਣੀ ਹੈ। ਮਾਤਾ ਦਵਾਈ ਦਾ ਧਿਆਨ ਰੱਖਿਆ ਕਰ। ਕੋਈ ਗੱਲ ਨੀ, ਦਵਾਈ ਤਾਂ ਮੈਂ ਲੈ ਹੀ ਲੈਣੀ ਆ। ਮੁੜ ਕੇ ਐਵੇਂ ਢਿੱਲੀ ਹੋਏਗੀ ਫਿਰ ਤੈਨੂੰ ਹਸਪਤਾਲ ਲੈ ਕੇ ਜਾਵਾਂ। ਓਹੋ ਤੂੰ ਹੈਗਾ ਨਾ ਮੇਰਾ ਖਿਆਲ ਰੱਖਣ ਲਈ, ਤੂੰ ਮੇਰੀ ਫਿਕਰ ਨਾ ਕਰਿਆ ਕਰ ਜ਼ਿਆਦਾ। ਉਹ ਆ ਗਈ। ਨਾ ਇਹ ਤੋਂ ਪਾਣੀ ਦਾ ਗਲਾਸ ਚਾ ਕੇ ਦਵਾਈ ਵੀ ਨਹੀਂ ਖਾਧੀ ਜਾਂਦੀ। ਚੁਗਲੀਆਂ ਕਰਨ ਵੇਲੇ ਤਾਂ ਸਾਰਾ ਮਹੱਲਾ ਗਾ ਦਿੰਦੀ ਆ। ਦੇਖ ਲਾ ਦੀਪ ਪੁੱਤ, ਮੈਂ ਇਹਨੂੰ ਕਦੇ ਚੰਗਾ ਮਾੜਾ ਕਹਿੰਦੀ ਨੀ, ਫਿਰ ਵੀ ਮੈਨੂੰ ਵੱਡੂ ਖਾਊ ਕਰਦੀ ਰਹਿੰਦੀ ਆ। ਦੱਸ ਮੈਂ ਕੀ ਕਰਾਂ? ਸਹੀ ਕਹਿੰਦੀ ਅਗਲੀ ਮਾਤਾ, ਮੈਂ ਤਾਂ ਤੈਨੂੰ ਘਰੇ ਬੈਠੀ ਨੂੰ ਕਦੇ ਦੇਖਿਆ ਨੀ। ਵੀ ਬੰਦਾ ਘਰੇ ਬਹਿ ਕੇ ਸਰਦਾਰੀ ਕਰੇ, ਚੰਗਾ ਖਾਵੇ ਚੰਗਾ ਪੀਵੇ। ਮੈਥੋਂ ਸਰਦਾਰੀ ਨਹੀਂ ਕੀਤੀ ਜਾਂਦੀ, ਨਾ ਮੈਂ ਮਾੜਾ ਮੋਟਾ ਆਂਢ ਗੁਆਂਢ ਚਲੀ ਜਾਂਦੀ ਹਾਂ ਤਾਂ ਕੀ ਹੋ ਜਾਂਦਾ? ਚੱਲ ਛੱਡ ਮਾਤਾ, ਕੀਰਤ ਦੱਸ ਕਿੱਥੇ ਹੈ, ਦਵਾਈ ਦੇਤੀ ਉਹਨੂੰ? ਓਹੋ ਤੁਸੀਂ ਮੈਨੂੰ ਯਾਦ ਕਰਾਤਾ, ਕੀਰਤ ਨੂੰ ਤਾਂ ਮੈਂ ਰੋਟੀ ਦੇਣੀ ਆ। ਟ੍ਰੀਟਮੈਂਟ ਹਜੇ ਉਹਦਾ ਵਿਚਾਲੇ ਰਹਿੰਦਾ, ਬਸ ਇੱਥੇ ਹੀ ਬੈਠੇ ਰਿਹਾ ਕਰੋ 24 ਘੰਟੇ। ਡਾਕਟਰ ਨੂੰ ਫੋਨ ਕਰੋ। ਤੂੰ ਵੀ ਉਹਨੂੰ ਮਾੜਾ ਮੋਟਾ ਵੇਖ ਲਿਆ ਕਰ। ਮਾਤਾ ਤੂੰ ਆਰਾਮ ਕਰ ਲਾ ਦਵਾਈ ਲੈ ਕੇ।
ਬੇ ਤੂੰ ਵੀ ਤਾਂ ਹੁਣ ਉਸੇ ਦੀ ਸੁਣਨੀ ਆ, ਮੇਰੀ ਕੀ ਨੇ ਸੁਣਨੀ ਆ। ਮੈਂ ਵੀ ਤਾਂ ਆਪਦੇ ਪੁੱਤ ਨੂੰ ਇੰਨੇ ਚਾਵਾਂ ਨਾਲ ਪਾਲਿਆ ਸੀ। ਨੌਂ ਸੱਸ ਦੀ ਨੋਕ ਝੋਕ ਤਾਂ ਚੱਲਦੀ ਆਈ ਆ, ਪਰ ਤੂੰ ਤਾਂ ਸਾਡੇ ਮਾਂ ਪੁੱਤਾਂ ਵਿੱਚ ਹੀ ਫਰਕ ਪਾਉਣਾ ਸ਼ੁਰੂ ਕਰ ਦਿੱਤਾ। ਨਿਆਣੇ ਘਰੋਂ ਹੀ ਸਿੱਖਦੇ ਨੇ ਗਗਨ, ਜੋ ਕੁਛ ਤੂੰ ਅੱਜ ਮੇਰੇ ਨਾਲ ਕਰ ਰਹੀ ਆ ਨਾ, ਕੀਰਤ ਸਾਰਾ ਕੁਛ ਦੇਖ ਰਿਹਾ। ਇਹ ਸਭ ਤੇਰੇ ਨਾਲ ਵੀ ਹੋਣਾ, ਸ਼ੁਕਰ ਹੈ ਰੱਬਾ ਮੇਰੀ ਧੀ ਇਹੋ ਜਿਹੀ ਨਹੀਂ। ਜਿਹੜਾ ਮੇਰੇ ਥੱਪੜ ਮਾਰਿਆ ਨਾ ਐਮੀ ਨੇ, ਬਹੁਤ ਗਲਤ ਕਰਤਾ, ਉਹਨੇ ਨੂੰ ਭੁਗਤਣਾ ਪਊਗਾ। ਪੁੱਤ ਮੈਂ ਤੈਨੂੰ ਕਦੇ ਅਖਬਾਰ ਪੜ੍ਹਦੇ ਨੂੰ ਨਹੀਂ ਵੇਖਿਆ ਗਾ, ਮੈਂ ਹੈਰਾਨ ਆ ਅੱਜ ਤੈਨੂੰ ਅਖਬਾਰ ਪੜ੍ਹਦੇ ਨੂੰ ਵੇਖ ਕੇ। ਕੋਈ ਫੋਟੋ ਫੋਟੋ ਤਾਂ ਨਹੀਂ ਲੱਗੀ ਤੇਰੀ, ਵਿਖਾ ਖਾਂ। ਫੋਟੋ ਲੱਗਣ ਨੂੰ ਵੀ ਦੱਸ, ਮੈਂ ਕਿਹੜਾ ਐਕਟਰ ਹਾਂ। ਹਾਂ ਜੇ ਕਿਸੇ ਦਾ ਕਤਲ ਕੁਤਲ ਕਰਤਾ ਫਿਰ ਭਾਵੇਂ ਅਖਬਾਰ 'ਚ ਫੋਟੋ ਛਾਪ ਜੇ ਮੇਰੀ। ਚੱਜ ਦੀ ਗੱਲ ਨਾ ਕਰੀ, ਕੋਈ ਚਾਹ ਚੱਕ ਲੈ, ਠੰਡੀ ਹੋਈ ਜਾਂਦੀ ਆ। ਮੈਂ ਖਾਣ ਨੂੰ ਵੀ ਕੁਛ ਲੈ ਕੇ ਆਉਂਦਾ, ਚਾਹ ਫਿੱਕੀ ਫਿੱਕੀ ਜੀ ਲੱਗਦੀ ਆ। ਕੋਈ ਲੋੜ ਨਹੀਂ ਕੁਛ ਲੈ ਕੇ ਆਉਂਦੀ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਖਾਣ ਨੂੰ। ਬਹੂ ਮਠਿਆਈ ਦਾ ਡੱਬਾ, ਕਿਸ ਖੁਸ਼ੀ 'ਚ ਲੋਟਰੀ ਲੋਟਰੀ ਲੱਗ ਗਈ ਤੇਰੀ? ਨਹੀਂ ਮੰਮੀ, ਮੈਨੂੰ ਕੰਪਨੀ ਵਾਲਿਆਂ ਨੇ ਫਲੈਟ ਦਿੱਤਾ। ਅੱਗੇ ਠੰਡ ਵੀ ਹੋ ਰਹੀ ਹੈ ਤੇ ਫਿਰ ਧੁੰਦਾਂ ਵੀ ਪੈਣੀਆਂ, ਮੈਂ ਸੋਚ ਲਿਆ ਮੈਂ ਉੱਥੇ ਹੀ ਰਹੂੰਗੀ। ਨਾਲੇ ਤਾਂ ਟਾਈਮ ਦੀ ਬੱਚਤ ਤੇ ਨਾਲੇ ਪੈਸੇ ਦੀ। ਆ ਖਾਓ ਤੁਸੀਂ। ਮੈਂ ਸਭ ਜਾਣਦਾ ਮੰਮੀ, ਇਹਨੇ ਰੂਮ ਕਿਰਾਏ 'ਤੇ ਲਿਆ ਹੋਣਾ, ਆਪਣੇ ਕੋਲ ਆ ਕੇ ਝੂਠ ਬੋਲ ਰਹੀ ਆ। ਪੁੱਤ ਤੂੰ ਨਾ ਐਵੇਂ ਨੂੰਹ ਨਾਲ ਕਲੇਸ਼ ਨਾ ਕਰੀ, ਕਲੇਸ਼ ਦਾ ਮੂੰਹ ਹਮੇਸ਼ਾ ਕਾਲਾ ਹੁੰਦਾ। ਅਤੇ ਨਾਲੇ ਲੋਕਾਂ ਨੇ ਨਾ ਬਾਅਦ 'ਚੋਂ ਅਤੇ ਇਹਦੇ ਮਾਪਿਆਂ ਨੇ ਤੇਰਾ ਹੀ ਕਸੂਰ ਕੱਢਣਾ। ਜੌਬ ਕਰਦੀ ਆ ਅਗਲੀ, ਸ਼ਹਿਰ 'ਚ ਰਹਿਣ ਨੂੰ ਫਿਰਦੀ ਆ, ਐਵੇਂ ਨਾ ਉੱਚਾ ਨੀਵਾਂ ਬੋਲੀ। ਬਸ ਮੰਮੀ ਰਹਿਣ ਦੇ ਤੂੰ, ਮੈਨੂੰ ਪਤਾ ਹੀ ਹੈ ਸਭ। ਐਮੀ ਮੈਂ ਚੱਲੀ ਹਾਂ, ਤੇਰਾ ਜੀ ਕੀਤਾ ਤਾਂ ਆ ਜੀ ਉੱਥੇ। ਸਿੰਮੀ।